वेलकम टू DGM एजुकेशन चैनल। तो असी इस वीडियो विच तुहानू प्रेजिडेंट ऑफ इंडिया नाल रिलेटेड बहुत ही इंपॉर्टेंट क्वेश्चन करवा रहे हैं गे, जो कि बार बार कॉम्पिटिटिव एग्जाम दे विच पूछे जाते हैं। तो जो भी कैंडिडेट पंजाब कॉम्पिटिटिव एग्जाम की तैयारी कर रहे हैं तो चैनल नू जरूर सबसक्राइब करो, ताकि तुसी आने वाले कॉम्पिटिटिव एग्जाम दे विच अपने एग्जाम नू क्रैक कर सको। तो इस चैनल राही तुहानू प्रोवाइड की जाने वाली वीडियो का नोटिफिकेशन पाने लई वैल आइकन प्रेस करो। हाँ जी, असी कर रहे हैं इस वीडियो विच पंजाब इंडिया के जो प्रेजिडेंट के इंपॉर्टेंट क्वेश्चन उन्हां बारे। तो सब तो पहला क्वेश्चन है जी, वट इज़ द मिनीम एज फॉर द एलीजिबिलिटी टू बी ए प्रेजिडेंशियल कैंडिडेट। तो मीनत की है जी, जेकर तुसी भारत के प्रेजिडेंट वास्ते राष्ट्रपति वास्ते चोणा लड़नी है तो तुहाडी एलीजिबिलिटी की चाहिए हैगी, एज जिहड़ी मिनीम एज किन्नी चाहिए है। यह आर्टिकल 58 दे विच जो क्वालिफिकेशन लिखिया गई ने जी भारत के राष्ट्रपति बारे, तो जिहड़ी मिनीम एज चाहिए है जी वो चाहिए है 35 साल, 35 ईयर। तो हाँ जी, नैक्सट क्वेश्चन है साढ़े को, हू इज रिगार्डड एज द हैड ऑफ द इंडियन स्टेट। तो जी इंडियन स्टेट का जिहड़ा साढ़े को हैड कौन मनिया जाता है, हैड ऑफ द इंडियन स्टेट तो मनिया जाता है जी प्रेजिडेंट, ऑप्शन बी द करैक्ट ऑप्शन। नैक्सट क्वेश्चन है जी साढ़े को, द एग्जीक्यूटिव एक्शनस जिहड़े एग्जीक्यूटिव एक्शन ने गवर्नमेंट आर कैरी आउट अंडर हूज नेम, किस दे नाम ते जिहड़े भी एग्जीक्यूटिव एक्शन ने वो किस दे नाम ते लए जांदे ने, तो किस दे नाम ते लए जांदे जी, प्रेजिडेंट ऑफ इंडिया, इंडिया दे विच भारत दे राष्ट्रपति दे नाम ते जिहड़े एग्जीक्यूटिव एक्शन लए जांदे ने। हाँ जी, नैक्सट है साढ़े को, हू मंग द फॉलोइंग इज़ नॉट डायरैक्टली पार्टिसिपेटिंग इन द इलैक्शन ऑफ प्रेजिडेंट। तो जो साढ़े को जो प्रेजिडेंट की इलैक्शन होंगी हैगी तो वो कौन कौन पार्टिसिपेट कर सकते हैं जां कौन नहीं कर सकते, तो इतने अपने को गल है जी नॉट लिखा इन्होंने, की लिखा जी इन्होंने नॉट लिखा भी पार्टिसिपेट कौन नहीं कर सकते। तो जी पहला ऑप्शन इलैक्टड मैंबर लोग सभा तो राज्यसभा के, ये तो पार्टिसिपेट कर सकते हैं जी, इलैक्टड मैंबर ऑफ द लैजिस्लेटिव, जो इलैक्टड मैंबर है लैजिस्लेटिव असैम्बली के वो भी कर सकते हैं जी, बिल्कुल कर सकते हैं। तो उस तो बाद साढ़े को जोड़े है इलैक्टड मैंबर ऑफ द लैजिस्लेटिव असैम्बली जोड़े साढ़े को जिन्हें ड्यूटी ने दिल्ली पांडिचेरी भी कर सकते हैं जी, बिल्कुल कर सकते हैं। तो नोमीनेटड जोड़े मैंबर होंगे ने जी, नोमीनेटड जोड़े मैंबर होंगे है वो साढ़े को नहीं कर सकते, वो साढ़े को नहीं कर सकते, तो ऑप्शन डी का करैक्ट ऑप्शन। कारण की है जी, इस क्वेश्चन तुम्हें पूछा गया सी भी कौन नहीं कर सकता, नोट पाया गया सी तो ध्यान रखना तुसी, इसलिए साढ़े को जिहड़ी प्रेजिडेंट की इलैक्शन होंदी है उहदे विच इलैक्टड मैंबर चाहे वह लोकसभा के होण, राज्यसभा के होण, जां साडियां जिहड़ियां विधानसभावां ने स्टेटां दीआं उह वाले कर सकते हैं सिर्फ इलैक्टड। तो दो साढ़े को ड्यूटी है पौंडुचेरी एंड दिल्ली, उन्हां दे भी जिहड़े इलैक्टड MLA होंदे ने उह की कर सकते ने जी, वो ये पार्टिसिपेट कर सकते दिल्ली ते पुडुचेरी। तो 1962 दे विच जिहड़ी लैजिस्लेटर असैम्बली बनी सी वो साढ़े को पुडुचेरी बनी सी, 1992 दे विच असीं गल करिए जी दिल्ली दे विच जिहड़ी लैजिस्लेटर असैम्बली बन गई सी, तां इत्थों दे जिहड़े MLA है वो प्रेजिडेंशियल इलैक्शन दे विच पार्टिसिपेट कर सकते हैं जी। तो नैक्सट है जी साढ़े को, ऑफिशियल जिहड़ी टर्म हुंदी है प्रेजिडेंट की तो वह किन्नी हुंदी है, तो ये आर्टिकल जे गल करिए 52 आर्टिकल दे विच लिखा गया है कि साढ़े देश का भारत का एक राष्ट्रपति होना बहुत ही जरूरी है, राष्ट्रपति होना बहुत जरूरी है। तो जिहड़ा आर्टिकल 53 है उस विच ये लिखा गया कि उस दीआं एग्जीक्यूशन पावर किन्नियां होणगीआं, जिहड़ा आर्टिकल 54 है, 54 आर्टिकल है जिहड़ा उस दे विच साढ़े कोल की लिखा जाए जी, उस दे विच उस दीआं मतलब उसनूं वोट कौन करेगा, वोट कौन करेगा इस बारे जानकारी दित्ती गई है। तो जो साढ़े कोल आर्टिकल 55 है उस दे विच लिखा गया जी टर्म बारे, आर्टिकल 55 जिहड़ा डील कादे नाल करदा है जी राष्ट्रपति दी टर्म बारे, तो 55 दे अकॉर्डिंग जिहड़ी साढ़े कोल 5 साल जिहड़ा कोई भी साढ़े देश का राष्ट्रपति होएगा 5 साल उसकी टर्म है। तो नैक्सट क्वेश्चन है जी, मैक्सीमम नंबर ऑफ टर्म्स, तो मैक्सीमम किन्ने वारी कोई साढ़े देश का राष्ट्रपति बन सकता है, तो जी साढ़े कोई नो लिमिट है कोई व्यक्ति किन्ने बार भी राष्ट्रपति बन सकता है, जदों कि अमेरिका विच सिर्फ 2 बार ही बन सकता है, तो इस गल नूं तुसीं ध्यान च रखो। हाँ जी, नैक्सट क्वेश्चन है साढ़े कोल,
ਹੂ ਹੈਜ਼ ਦਾ ਪਾਵਰ ਟੂ ਡਿਕਲੇਅਰ ਐਨ ਏਰੀਆ ਸ਼ਡਿਊਲ ਏਰੀਆ, ਤਾਂ ਕਿਹਦੇ ਕੋਲ ਪਾਵਰ ਹੈ ਇਸ ਤਰ੍ਹਾਂ ਦੀ ਜੀ, ਜਿਹੜਾ ਕਿਸੇ ਏਰੀਏ ਨੂੰ ਸ਼ਡਿਊਲ ਏਰੀਆ ਡਿਕਲੇਅਰ ਕਰ ਸਕਦਾ? ਉਹ ਸਾਡੇ ਦੇਸ਼ ਦਾ ਰਾਸ਼ਟਰਪਤੀ ਹੀ ਕਰ ਸਕਦਾ ਜੀ, ਪ੍ਰੈਜ਼ੀਡੈਂਟ। ਨੈਕਸਟ ਹੈ ਜੀ ਸਾਡੇ ਕੋਲ, ਤਾਂ ਮਨੀ ਬਿੱਲ ਬਾਰੇ ਕੀ ਟਰੂ ਹੈ ਇਹਨਾਂ ਦੇ ਵਿੱਚ ਜੋ ਅਸੀਂ ਪੜ੍ਹ ਰਹੇ ਹਾਂਗੇ? ਤਾਂ ਮਨੀ ਬਿੱਲ ਬਾਰੇ ਇਹ ਹੈ ਜੀ ਕਿ ਜੇ ਅਸੀਂ ਮਨੀ ਬਿੱਲ ਨੂੰ ਮਤਲਬ ਇੰਟਰੋਡਿਊਸ ਕਰਨਾ, ਤਾਂ ਮਨੀ ਬਿੱਲ ਸਭ ਤੋਂ ਪਹਿਲਾਂ ਲੋਕ ਸਭਾ ਵਿੱਚ ਹੀ ਇੰਟਰੋਡਿਊਸ ਕੀਤਾ ਜਾ ਸਕਦਾ। ਤਾਂ ਅਸੀਂ ਪ੍ਰੈਜ਼ੀਡੈਂਟ ਦੇ ਰਿਕਮੈਂਡੇਸ਼ਨ 'ਤੇ ਜਾਂ ਉਸ ਦੀ ਨਾਲ ਪਹਿਲਾਂ ਅਸੀਂ ਸਲਾਹ ਕਰਕੇ ਜਿਹਨੇ ਇਸਨੇ ਵੀ ਕਰਨਾ ਇਹ, ਤਾਂ ਹੀ ਕੀਤਾ ਜਾ ਸਕਦਾ। ਤਾਂ ਆਪਸ਼ਨ ਏ ਦਾ ਕਰੈਕਟ ਆਪਸ਼ਨ ਹੈ ਜੀ। ਨੈਕਸਟ ਹੈ ਸਾਡੇ ਕੋਲ ਵੀਟੋ ਦਾ ਕੀ ਮੀਨਿੰਗ ਹੈ? ਵੀਟੋ ਵਰਡ ਜਿਹੜਾ ਕਿ ਪ੍ਰੈਜ਼ੀਡੈਂਟ ਕੋਲ ਵੀਟੋ ਪਾਵਰ ਹੁੰਦੀ ਹੈ, ਉਹਦਾ ਮੀਨਿੰਗ ਕੀ ਹੈ ਜੀ? ਮੀਨਿੰਗ ਆਫ ਦਾ ਵਰਡ ਵੀਟੋ, ਵੀਟੋ ਦਾ ਮਤਲਬ ਹੈ ਫੋਰਵਿਟ। ਫੋਰਵਿਟ ਦਾ ਮਤਲਬ ਕਹਿ ਸਕਦੇ ਹਾਂ ਅਸੀਂ, ਮਤਲਬ ਜੀ ਮਨਾ ਕਰਨਾ, ਠੀਕ ਹੈ, ਜਾਂ ਕਿਸੇ ਚੀਜ਼ ਤੋਂ ਰੋਕਣਾ ਕਹਿ ਸਕਦੇ ਹਾਂ ਜੀ। ਵੀਟੋ ਪਾਵਰ ਯੂਜ਼ ਕਰਦਾ ਕਿਸੇ ਟਾਈਮ ਰਾਸ਼ਟਰਪਤੀ ਜਦੋਂ ਉਹਨੂੰ ਕਰਨੀ ਪੈਂਦੀ ਹੈ। ਤਾਂ ਵੀਟੋ ਪਾਵਰ ਦੀ ਗੱਲ ਕਰਦੇ ਹਾਂ ਅਸੀਂ, ਪ੍ਰੈਜ਼ੀਡੈਂਟ ਕੋਲ ਵੀਟੋ ਪਾਵਰਸ ਨੇ, ਬਟ ਕਿਹੜੀਆਂ ਵੀਟੋ ਪਾਵਰਸ ਜਿਹੜੀਆਂ ਹੈਗੀਆਂ ਉਹ ਨਹੀਂ ਹੈਗੀਆਂ, ਉਹ ਕਿਹੜੀਆਂ? ਅਬਸਲਿਊਟ ਵੀਟੋ ਪਾਵਰ ਹੈ, ਪੋਕਟ ਹੈ, ਅਤੇ ਸਸਪੈਂਸਿਵ ਵੀਟੋ ਪਾਵਰ ਹੈ ਜੀ। ਤਾਂ ਜਿਹੜਾ ਆਪਸ਼ਨ ਜਿਹੜਾ ਸਾਡੇ ਕੋਲ ਨੋਟ ਲਿਖਿਆ ਗਿਆ ਇਸ ਦੇ ਵਿੱਚ, ਤਾਂ ਸਾਡਾ ਅਸੀਂ ਕਿਹੜਾ ਆਪਸ਼ਨ ਲਾਵਾਂਗੇ ਜੀ? ਕੁਆਲੀਫਾਈ ਵੀਟੋ ਪਾਵਰ ਨਹੀਂ ਹੈ ਜੀ। ਤਾਂ ਸੀ ਆਪਸ਼ਨ ਇਸਦਾ ਕਰੈਕਟ ਆਪਸ਼ਨ ਹੈ, ਇਹ ਆਨਸਰ ਆਏਗਾ ਤੁਹਾਡਾ ਇਸ ਕੁਸ਼ਚਨ ਦੇ ਅਕੋਰਡਿੰਗ। ਉਸ ਤੋਂ ਬਾਅਦ ਹੈ ਸਾਡੇ ਕੋਲ ਜੀ, ਪ੍ਰੈਜ਼ੀਡੈਂਟ ਕੈਨ ਡਿਲੀਵਰ ਐਂਡ ਅਬਸਲਿਊਟ ਵੀਟੋ ਆਫ ਟੂ ਵਿਚ ਆਫ ਦਾ ਫੋਲੋਇੰਗ ਬਿਲਸ। ਜਿਹੜੀ ਅਬਸਲਿਊਟ ਵੀਟੋ, ਅਬਸਲਿਊਟ ਵੀਟੋ ਦਾ ਮਤਲਬ ਕੀ ਕਹਿ ਸਕਦਾ? ਉਹ ਰਿਜੈਕਟ ਹੀ ਕਰ ਸਕਦਾ ਵੀ ਜਿਹੜਾ ਮਤਲਬ ਪਾਰਲੀਮੈਂਟ ਵੱਲੋਂ ਬਿੱਲ ਕੋਈ ਪਾਸ ਕਰਕੇ ਭੇਜਿਆ ਜਾਂਦਾ ਪ੍ਰੈਜ਼ੀਡੈਂਟ ਨੂੰ ਐਕਟ ਬਣਾਉਣ ਦੇ ਲਈ, ਕੰਸੈਂਟ ਲੈਣ ਦੇ ਲਈ, ਤਾਂ ਉਸਨੂੰ ਕਹਿ ਸਕਦਾ ਉਹ ਜਿਹੜਾ ਪ੍ਰਾਈਵੇਟ ਬਿੱਲ ਹੈ ਉਸਨੂੰ ਕੀ ਕਰ ਸਕਦਾ? ਉਹ ਅਬਸਲਿਊਟ ਵੀਟੋ ਯੂਜ਼ ਕਰ ਸਕਦਾ ਉਸਦੇ ਉੱਪਰ। ਤਾਂ ਆਪਸ਼ਨ ਏ ਦਾ ਕਰੈਕਟ ਆਪਸ਼ਨ ਹੈ ਜੀ। ਨੈਕਸਟ ਹੈ ਸਾਡੇ ਕੋਲ ਵਿੱਚ ਆਰਟੀਕਲ, ਕਿਹੜਾ ਆਰਟੀਕਲ ਕੌਂਸਟੀਟਿਊਸ਼ਨ ਦਾ ਹੈ ਜਿਹੜਾ ਪਾਵਰ ਦਿੰਦਾ ਕਿਸ ਨੂੰ? ਪ੍ਰੈਜ਼ੀਡੈਂਟ ਨੂੰ ਤਰ੍ਹਾਂ ਪ੍ਰੋਮੋਗੇਟ ਆਰਡੀਨੈਂਸ ਬਾਰੇ। ਤਾਂ ਆਰਟੀਕਲ 1-2-3 ਹੈ ਜੀ, ਜਿਹੜਾ ਆਰਡੀਨੈਂਸ ਜਦੋਂ ਰਾਸ਼ਟਰਪਤੀ ਇਸ਼ੂ ਕਰ ਸਕਦਾ ਹੈਗਾ ਕਿਸ ਟਾਈਮ 'ਤੇ, ਜਦੋਂ ਕੋਈ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ ਲੋਕ ਸਭਾ ਰਾਜ ਸਭਾ ਦਾ ਕਿਸੇ ਕਾਰਨ, ਤਾਂ ਉਸ ਤਰ੍ਹਾਂ ਉਹ ਆਰਟੀਕਲ 1-2-3 ਦੇ ਪਾਵਰ ਨੂੰ ਯੂਜ਼ ਕਰਦੇ ਹੋਏ ਪ੍ਰੈਜ਼ੀਡੈਂਟ ਆਰਡੀਨੈਂਸ ਇਸ਼ੂ ਕਰ ਸਕਦਾ ਜੀ। ਤਾਂ ਨੈਕਸਟ ਕੁਸ਼ਚਨ ਹੈ ਸਾਡਾ, ਹੂ ਐਡਰੈਸ ਦਾ ਪਾਰਲੀਮੈਂਟ, ਪਾਰਲੀਮੈਂਟ ਨੂੰ ਕੌਣ ਐਡਰੈਸ ਕਰਦਾ? ਫਸਟ ਸੈਸ਼ਨ ਆਫਟਰ ਈਚ ਜਨਰਲ ਇਲੈਕਸ਼ਨ, ਜਨਰਲ ਇਲੈਕਸ਼ਨ ਹੁੰਦੀਆਂ ਜਿਵੇਂ ਲੋਕ ਸਭਾ ਦੀਆਂ ਚੋਣਾਂ, ਜੋ ਕਿ ਪਹਿਲੀਆਂ 1951 ਦੇ ਵਿੱਚ ਕਹਿ ਸਕਦੇ ਹਾਂ ਅਸੀਂ ਹੋਈਆਂ। ਤਾਂ ਹਰੇਕ ਵਾਰ ਜਦੋਂ ਵੀ ਇਲੈਕਸ਼ਨ ਹੁੰਦੀਆਂ ਨੇ, ਜਨਰਲ ਇਲੈਕਸ਼ਨ ਹੁੰਦੀਆਂ ਨੇ, ਲੋਕ ਸਭਾ ਦੀਆਂ ਵੋਟਾਂ ਹੁੰਦੀਆਂ, ਤਾਂ ਸੰਬੋਧਨ ਕੌਣ ਕਰਦਾ ਜੀ? ਪ੍ਰੈਜ਼ੀਡੈਂਟ ਹੀ ਕਰਦਾ। ਕਿਸ ਨੂੰ ਕਰਦਾ ਹੈਗਾ? ਉਹ ਫਸਟ ਸੈਸ਼ਨ, ਹਰੇਕ ਫਸਟ ਸੈਸ਼ਨ 'ਤੇ ਵੀ ਕਰਦਾ ਅਤੇ ਹਰੇਕ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਵੀ ਕਰਦਾ, ਮਤਲਬ ਪਹਿਲੀ ਵਾਰ। ਤਾਂ ਨੈਕਸਟ ਹੈ ਜੀ ਸਾਡੇ ਕੋਲ, ਔਨ ਹੂਜ਼ ਬਿਹਾਫ ਆਰ ਦਾ ਇੰਟਰਨੈਸ਼ਨਲ ਟ੍ਰੀਟੀਜ਼ ਕੰਡਕਟ, ਜਿਹੜੀਆਂ ਇੰਟਰਨੈਸ਼ਨਲ ਸਮਝੌਤੇ ਕੀਤੇ ਜਾਂਦੇ ਨੇ ਉਹ ਕਿਹਦੇ ਬਿਹਾਫ 'ਤੇ ਕੀਤੇ ਜਾਂਦੇ ਆ? ਤਾਂ ਉਹ ਸਾਡੇ ਦੇਸ਼ ਦੇ ਰਾਸ਼ਟਰਪਤੀ ਦੇ ਬਿਹਾਫ 'ਤੇ ਕੀਤੇ ਜਾਂਦੇ ਆ ਜੀ, ਰਾਸ਼ਟਰਪਤੀ ਦੇ ਬਿਹਾਫ 'ਤੇ ਹੀ ਕੀਤੇ ਜਾਂਦੇ ਸਾਡੇ ਕੋਲ। ਹਾਂਜੀ, ਇੱਕ ਕੁਸ਼ਚਨ ਆਪਣੇ ਕੋਲ ਪ੍ਰੈਜ਼ੀਡੈਂਟ ਇਸਦਾ ਆਨਸਰ ਆਇਆ, ਉਸ ਤੋਂ ਬਾਅਦ ਅਸੀਂ ਗੱਲ ਕਰੀਏ ਪ੍ਰੈਜ਼ੀਡੈਂਟ ਹੈ, ਇਸ ਤੋਂ ਬਾਅਦ ਕੁਸ਼ਚਨ ਆ ਰਿਹਾ ਸਾਡੇ ਕੋਲ ਜੀ, ਇਜ਼ ਦਾ ਓਨਲੀ ਪ੍ਰੈਜ਼ੀਡੈਂਟ ਟੂ ਹੈਵ ਬੀਨ ਇਲੈਕਟਡ ਫਾਰ 2 ਕੌਨਸਕਿਊਟਿਵ ਟਰਮਸ। ਤਾਂ ਇਸ ਤਰ੍ਹਾਂ ਦਾ ਕਿਹੜਾ ਪ੍ਰੈਜ਼ੀਡੈਂਟ ਹੋਇਆ ਸਾਡੇ ਜਿਹਨੇ ਲਗਾਤਾਰ 2 ਵਾਰ ਮਤਲਬ ਪਦ 'ਤੇ ਰਹੇ ਨੇ ਉਹ? ਤਾਂ ਉਹ ਸਾਡੇ ਕੋਲ ਰਜਿੰਦਰ ਪ੍ਰਸਾਦ ਰਹੇ ਨੇ, 1962 ਤੱਕ ਰਹੇ ਨੇ ਇਹ ਜੀ, ਇੱਕੋ ਇੱਕ ਪ੍ਰੈਜ਼ੀਡੈਂਟ ਹੋਏ ਨੇ ਹੁਣ ਤੱਕ ਜਿਹਨਾਂ ਨੇ ਲਗਾਤਾਰ 2 ਟਰਮਸ ਮਤਲਬ ਅਹੁਦੇ 'ਤੇ ਰਹੇ ਨੇ। ਨੈਕਸਟ ਹੈ ਜੀ ਸਾਡੇ ਕੋਲ, ਕਿਹੜਾ ਪ੍ਰੈਜ਼ੀਡੈਂਟ ਸੀ ਇਸ ਤਰ੍ਹਾਂ ਦਾ ਇੰਡੀਆ ਦਾ ਜਿਹੜਾ ਡਿਊਰਿੰਗ ਦਾ ਟਰਮ ਜਿਸ ਦੀ ਡੈਥ ਹੋ ਗਈ ਔਫਿਸ ਦੇ ਰਾਹੀਂ? ਉਹ ਸੀ ਸਾਡੇ ਜੀ ਡਾਕਟਰ ਜ਼ਾਕੀਰ ਹੁਸੈਨ। ਤਾਂ ਇਸ ਤਰ੍ਹਾਂ ਦੇ ਪ੍ਰੈਜ਼ੀਡੈਂਟ ਸੀਗੇ, ਮੁਸਲਿਮ ਪ੍ਰੈਜ਼ੀਡੈਂਟ ਵੀ ਸੀਗੇ ਪਹਿਲੇ, ਅਤੇ ਦੂਸਰਾ ਇਹ ਔਫਿਸ ਦੇ ਦੌਰਾਨ ਮਤਲਬ ਟਰਮ ਦੇ ਦੌਰਾਨ ਇਹਨਾਂ ਦੀ ਡੈਥ ਹੋ ਗਈ ਜੀ। ਤਾਂ ਨੈਕਸਟ ਹੈ ਸਾਡੇ ਕੋਲ ਜੀ, ਨੋਮੀਨੇਸ਼ਨ ਆਫ ਏ ਕੈਂਡੀਡੇਟ। ਅੱਛਾ, ਜਦੋਂ ਪ੍ਰੈਜ਼ੀਡੈਂਟ, ਦੇਖੋ ਜੀ, ਨੋਮੀਨੇਸ਼ਨ ਆਫ ਏ ਕੈਂਡੀਡੇਟ ਫਾਰ ਇਲੈਕਸ਼ਨ ਟੂ ਦਾ ਆਫਿਸ ਆਫ ਦਾ ਪ੍ਰੈਜ਼ੀਡੈਂਟ, ਤਾਂ ਕਿੰਨੇ, ਘੱਟ ਤੋਂ ਘੱਟ ਕਿੰਨੇ ਵਿਅਕਤੀਆਂ ਦੁਆਰਾ ਕਿੰਨੇ ਸਬਸਕ੍ਰਾਈਬਰ ਹੋਣੇ ਚਾਹੀਦੇ ਕਹਿ ਸਕਦੇ ਹਾਂ ਅਸੀਂ? ਤਾਂ ਸਾਡੇ ਕੋਲ 50 ਪ੍ਰਪੋਜ਼ਰ ਹੋਣੇ ਚਾਹੀਦੇ ਅਤੇ 50 ਸਕੈਂਡਰ ਹੋਣੇ ਚਾਹੀਦੇ ਜੇਕਰ ਅਸੀਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲਈ ਫੋਰਮ ਫਿਲ ਕਰ ਦਿਆਂਗੇ। ਤਾਂ ਉਸ ਤੋਂ ਬਾਅਦ ਸਾਡੇ ਕੋਲ ਕੀ ਹੈ ਜੀ, ਕਿਹੜੀ ਅਮੈਂਡਮੈਂਟ ਹੋਈ ਹੈ ਜਿਸ ਅਮੈਂਡਮੈਂਟ ਨੇ ਪ੍ਰੈਜ਼ੀਡੈਂਟ ਨੂੰ ਜ਼ਰੂਰੀ ਕਰ ਦਿੱਤਾ ਵੀ ਜੇ ਅਸੀਂ ਕੋਈ ਬਿੱਲ, ਕੌਂਸਟੀਟਿਊਸ਼ਨਲ ਜਿਹੜਾ ਬਿੱਲ ਹੈ, ਕੋਈ ਅਮੈਂਡਮੈਂਟ ਕਰਨੀ ਹੈ ਵੀ ਉਹਦੇ 'ਤੇ ਪ੍ਰੈਜ਼ੀਡੈਂਟ ਦੀ ਸਹਿਮਤੀ, ਅਸੈਂਟ ਲੈਣੀ ਜ਼ਰੂਰੀ ਹੈ? ਤਾਂ ਉਹ ਸਾਡੇ ਕੋਲ ਅਮੈਂਡਮੈਂਟ ਕਿਹੜੀ ਹੈ ਜੀ? ਤਾਂ 24th ਕੌਂਸਟੀਟਿਊਸ਼ਨਲ ਅਮੈਂਡਮੈਂਟ ਹੋਈ ਹੈ 1971 ਦੇ ਵਿੱਚ। ਤਾਂ ਹਾਂਜੀ, ਫਿਰ ਹੀ ਕੋਈ ਬਿੱਲ ਮਤਲਬ ਕਾਨੂੰਨ ਬਣਦਾ, ਲਾ ਬਣਦਾ। ਇਸ ਤੋਂ ਬਾਅਦ ਹੈ ਜੀ ਸਾਡੇ ਕੋਲ, ਕੌਣ ਅਪੁਆਇੰਟ ਕਰਦਾ ਜਿਹੜੇ ਚੀਫ ਨੇ ਆਰਮੀ ਦੇ, ਨੇਵੀ ਦਾ ਜਾਂ ਏਅਰਫੋਰਸ ਦਾ? ਉਹ ਸਾਡੇ ਦੇਸ਼ ਦਾ ਜਿਹੜਾ ਕਮਾਂਡਰ
ਚੀਫ ਹੁੰਦਾ ਸਾਡੇ ਕੋਲ, ਆਰਮਡ ਫੋਰਸ ਦਾ ਪ੍ਰੈਜ਼ੀਡੈਂਟ ਹੀ ਹੁੰਦਾ, ਇਹੀ ਉਹਨਾਂ ਨੂੰ ਅਪੁਆਇੰਟ ਕਰਦੇ ਨੇ ਜੀ। ਨੈਕਸਟ ਹੈ ਸਾਡੇ ਕੋਲ ਜੀ, ਹੂ ਅਪੁਆਇੰਟ ਕੈਨ ਅਪੁਆਇੰਟ ਕਮਿਸ਼ਨ ਅਪੁਆਇੰਟ ਕਰ ਸਕਦੇ ਨੇ ਐੱਸ ਸੀ ਦੇ ਲਈ, ਐੱਸ ਟੀ ਦੇ ਲਈ ਜਾਂ ਓ ਬੀ ਸੀ ਦੇ ਲਈ, ਤਾਂ ਇਹ ਬਿਲਕੁਲ ਜੀ ਕੌਣ ਕਰ ਸਕਦੇ ਆ, ਇਹ ਸਾਡੇ ਕੋਲ ਕਰ ਸਕਦੇ ਨੇ, ਪ੍ਰੈਜ਼ੀਡੈਂਟ ਹੀ ਕਰ ਸਕਦਾ ਜੀ। ਇਸ ਕੁਐਸਚਨ ਦਾ ਆਨਸਰ ਪ੍ਰੈਜ਼ੀਡੈਂਟ ਆਏਗਾ। ਤਾਂ ਹਾਂਜੀ, ਇਹ ਤੁਹਾਡੇ ਬਹੁਤ ਹੀ ਇੰਪੋਰਟੈਂਟ ਕੁਐਸਚਨ ਸੀ ਪ੍ਰੈਜ਼ੀਡੈਂਟ ਨਾਲ ਰਿਲੇਟਡ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਨੂੰ ਪ੍ਰੈਜ਼ੀਡੈਂਟ ਨਾਲ ਰਿਲੇਟਡ ਹਰ ਟੋਪਿਕ 'ਤੇ ਵੀਡੀਓਜ਼ ਤੁਹਾਨੂੰ ਅਵੇਲੇਬਲ ਹੋਣਗੀਆਂ। ਗਵਰਨਰ ਜੋ ਵੀ ਹੋਵੇਗਾ, ਪੋਲਟੀ ਦਾ, ਜੀ ਕੇ ਦਾ, ਨੈਸ਼ਨਲ, ਇੰਟਰਨੈਸ਼ਨਲ, ਪੰਜਾਬ ਲੈਵਲ ਦਾ, ਪੰਜਾਬ ਦਾ ਜੋ ਹੁਣ ਪੀ ਪੀ ਐੱਸ ਸੀ ਇਗਜ਼ਾਮ ਕੰਡਕਟ ਹੋਏਗਾ, ਪੀ ਪੀ ਐੱਸ ਸੀ ਜੋ ਇਗਜ਼ਾਮ ਤੁਹਾਡਾ ਕੰਡਕਟ ਕਰੇਗਾ, ਨਾਇਬ ਤਹਿਸੀਲਦਾਰ ਦਾ, ਜਾਂ ਹੋਰ ਪੰਜਾਬ ਪਟਵਾਰੀ ਵਰਗੇ ਇਗਜ਼ਾਮ ਆਉਣਗੇ, ਪੰਜਾਬ ਪੁਲਿਸ ਸਬ ਇੰਸਪੈਕਟਰ ਇਗਜ਼ਾਮ ਆਏਗਾ, ਤਾਂ ਉਹਨਾਂ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਨੂੰ ਟਾਈਮ ਟੂ ਟਾਈਮ ਬਹੁਤ ਹੀ ਚੰਗੇ ਤਰੀਕੇ ਨਾਲ ਵੀਡੀਓਜ਼ ਮਿਲਦੀਆਂ ਰਹਿਣਗੀਆਂ ਅਤੇ ਬਹੁਤ ਹੀ ਇੰਪੋਰਟੈਂਟ ਡਾਟਾ ਤੁਹਾਨੂੰ ਇਸ ਚੈਨਲ ਰਾਹੀਂ ਪ੍ਰੋਵਾਈਡ ਕੀਤਾ ਜਾਏਗਾ ਜੀ। ਥੈਂਕਸ ਫੋਰ ਵਾਚਿੰਗ।